ਤੈਨੂੰ ਕਿਹਾ ਸੀ ਨਾ ਬਾਬਾ ਮਾਲ ਤੇਜ ਆ, ਤੈਨੂੰ ਕਿਹਾ ਸੀ ਨਾ ਬਾਬਾ ਮਾਲ ਤੇਜ ਆ, ਹੁਣ ਗੱਡੀ ਦੀ ਬਣਾਈ ਬੈਠਾ ਰੇਲਾ। ਤੈਨੂੰ ਕਿਹਾ ਸੀ ਨਾ ਬਾਬਾ ਮਾਲ ਤੇਜ ਆ। 2 ਪੇਪਰਾਂ ਦਾ ਮਾਲ ਇੱਕ ਪੇਪਰ ਚ ਪਾਤਾ, ਇਹ ਜੀਨੇ ਜੀਨੇ ਪੀਤਾ ਬੁੱਕ ਜਹਾਜ਼ ਹੀ ਕਰਾਤਾ। ਆਵੇ ਨਦੀਆਂ ਨੂੰ ਚੀਰਦੀ ਮਲਾਨਾ ਦੀ ਕਰੀਮ, ਕਈ ਸ਼ਰੇਆਮ ਪੀਂਦੇ ਕਈ ਲੁੱਕ ਕੇ ਸ਼ਕੀਨ। ਇਸ ਬੂਟੀ ਦਾ ਨਾ ਕਿਸੇ ਨਾਲ ਮੇਲਾ।